नमस्कार, सत श्री अकाल जी। किसान वीरों, वाह खेती दे विच एक बार फिर थोड़ा स्वागत हैगा। अज मैं पिंड शताबगढ़ दे विच हैगा जी, और मैं थानू प्रोग्रेसिव फार्मर सरदार दीदार सिंह हुणा नाल मैं अज गल करवाउणा। इन्होंने वक्रे वक्रे तजर्बे किए हुए खेतीबाड़ी दे विच, और ये थोड़ा अपना एक्सपीरियंस भी सानू अपना तजर्बे भी दसणगे जी। मैं मिला रहा जी दीदार सिंह जी, तुहाडा स्वागत हैगा जी। और तुसीं आपां जिथे खड़े हां दीदार सिंह जी, हर चीज़ तुहाडे वैसे खेतां दे विच डिफरेंट हैगी है, अलग हैगी है। तो असी इतने खड़े हूँ, मेरे ख्याल कणक की यह तुम खेती कर रहे हो खेत के, है ना? इधर ये भी कुछ अलग हैगा जी, दसो जरा सा दर्शकों को ये अलग की हैगा जी। सर मेरे काली कणक है जी, बिजाई की हुई। हाँ जी, ये मैं किसी मित्र को बीज मिल गया सी केले का। अच्छा जी, वो मैं बी कणक बीजी है जी, काली कणक कहने। अच्छा जी, जिदा काफ़ी नाम सुनया जी, बाकी इस बार तजर्बा मेरा। हाँ हाँ, तैयार होने का जो समय भी सेम उ है सारा कुछ जी? सर, सेम है जी। अच्छा जी, हाँ जी। हाँ, ते आप होर जे गल करिए दीदार सिंह जी, तुसी तजर्बे खेतीबाड़ी दे उपर बहुत किया। वैसे तुसी साडे दर्शकों नू किसान वीरां नू दसो कि मतलब कदों तो तुसी खेतीबाड़ी मतलब समझिया कि मैं शौक दे नाल अपना करना हैगा और इनू पेशेवर तरीके नाल करना हैगा जी। सर 1998 मैनू मतलब PAU भेजा गया जी, मेरे परिवार वालों। अच्छा जी, हाँ जी, मेरे फुफड़ जी हैं सरदार सरदूल सिंह। हाँ जी, उन्होंने रेडियो से सुनिया सीगा कि उत्थे महीने च एक बारी किसानां दी मीटिंग होंदी है जी। ठीक है जी, तो उन्होंने मैनु भी भेजा उत्थे, उत्थे जाके मैं जी उत्थे जाके देखा तो मीटिंग अटेंड की सर। फिर उस तो बाद मतलब मैनु चंगा लगया जी उत्थे। अच्छा, जाके ठीक है जी, तो मैं फिर शुरू रखा जी उत्थे, मतलब 2-3 साल उत्थे जांदा रहा लगातार। फिर उत्थे जाके मैनु पता लगया जी एक यंग फार्मर का कोर्स होंदा जी 3 महीने का। अच्छा जी, हाँ जी, वो PAU वालों मतलब किसानों लई मुफ्त कोर्स है जी। हाँ जी, सिर्फ उत्थे मतलब 300 रुपया पर मंथ का सीगा उस टाइम रेंट अपना जो होस्टल सीगा साडा कैरो किसान घर से। अच्छा जी, हाँ जी, तो बाकी कोर्स फ्री है जी, कोर्स की कोई फीस नहीं सी। उस तो बाद ही मतलब तुहानू उत्थों दी फिर पूरा इंटरस्ट जाग गया, थोड़ा तजर्बा होया थोड़ा, है ना? 3 महीने का यंग फार्मर का कोर्स किया सर। हाँ जी, ठीक है जी। उस तो बाद मतलब उत्थों कला जागी है जी, फिर मतलब सानू संघ उठ गई साड़ी, मतलब हरेक अफसर नाल गल करन दी, ते मतलब हरेक नू अपना दुख तकलीफ दसन दी, मतलब कोई एह जी कोई गल नहीं आंदी हुण, ते आपां दस भी सकदे आं ते सुन भी सकदे आं सारे दी, है ना जी, गल करन दा तरीका उत्थों मिलिया सर मैनूं। ते तुसीं उत्थों दी तजर्बे हासिल कीते, ते तुहानूं अज दी डेट दे विच तां बहुत सारे तजर्बे इत्थे हैगे आ जी। हाँ जी, तुसीं अलग अलग खेती दे मतलब जिदा फसलां हैगी खेती दी फसलां, ओह दा तजर्बे भी कीते हैगे, केड़े केड़े तजर्बे तुसीं कीते हैगे? तजर्बे सर इस टाइम ऑर्गेनिक कणक च खड़े हां आपां। अच्छा जी, हां जी, ऑर्गेनिक करूंगा मैं अपने वास्ते जी। ठीक है जी, इहदे च कोई दवाई नहीं पाऊंगा, इहदे च मतलब मैं कोई सीड ट्रीटमेंट वास्ते सर गौमूत्र दा मतलब इस्तेमाल कीता। ठीक है जी, गौमूत्र नाल मतलब मैं सोध के बीज बीजिया इह, तुहाडे सामने अपना तुसीं देख सकदे। तुसीं दालां भी बीजदे हो जी? साडे किसान वीर बहुत घट अज दी डेट दे विच पंजाब दे विच दालां ਬਹੁਤ ਘੱਟ ਬੀਜਦੇ ਹੈਗੇ, ਤੁਸੀਂ ਦਾਲ ਵੀ ਬੀਜੀ ਹੈਗੀ ਹੈ ਜੀ? ਮੈਂ ਦਾਲ ਬੀਜਦਾ ਜੀ ਤੇ ਆਰਗੇਨਿਕ ਕਰਦਾ ਜੀ ਮੈਂ। ਅੱਛਾ ਜੀ, ਹਾਂਜੀ, ਕੈਮੀਕਲ ਨਹੀਂ ਪਾਉਂਦਾ ਮਤਲਬ ਦਾਲ 'ਚ ਕੋਈ ਕਿਸੇ ਵੀ ਕਿਸਮ ਦਾ, ਮਤਲਬ ਸੀਡ ਟ੍ਰੀਟਮੈਂਟ ਤੇ ਕਿਸੇ ਕਿਸਮ ਦਾ ਹੀ ਮਤਲਬ ਕੀਟਨਾਸ਼ਕ ਜਾਂ ਫਫੂੰਦੀ ਨਾਸ਼ਕ ਉਹਦੀ ਲੋੜ ਨਹੀਂ ਪੈਂਦੀ ਮੈਨੂੰ, ਮੈਂ ਆਪਣੇ ਘਰ ਹੀ ਮਤਲਬ ਆਪਣੇ ਤਜਰਬੇ ਦੇ ਤੌਰ 'ਤੇ ਮਤਲਬ ਦਾਲਾਂ ਉਗਾ ਰਿਹਾ ਜੀ, ਅਤੇ ਮੈਂ ਸਫਲ ਹੋ ਰਿਹਾ ਉਹਦੇ 'ਚ। ਉਹਦੇ 'ਚ ਮੈਂ ਛੋਲੇ ਵੀ ਬੀਜ ਲਏ ਆਪਣੇ ਘਰ ਦੇ, ਉਹ ਵੀ ਤਿਆਰ ਕਰ ਲਏ ਜੀ, ਮਾਂਹ ਕਰ ਲਏ, ਮੂੰਗੀ ਕਰ ਲਈ, ਮਸਰ ਕਰ ਲਏ ਜੀ। ਹਾਂਜੀ, ਕੁਛ ਮਹੀਨੇ ਪਹਿਲਾਂ ਅਸੀਂ ਤੁਹਾਡੇ ਕੋਲ ਇੱਥੇ ਆਏ ਸੀਗੇ, ਅਤੇ ਇਹ ਖੇਤਾਂ ਦਾ ਬਹੁਤ ਬੁਰਾ ਹਾਲ ਸੀਗਾ ਜੀ, ਘੱਗਰ ਦਾ ਸਾਰਾ ਹੀ ਜਿਹੜਾ ਰੇਤਾ ਪਾਣੀ ਸਾਰਾ, ਤੁਸੀਂ ਬਿਲਕੁਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਇੱਥੇ ਦੁਬਾਰਾ ਉਸਨੂੰ ਉਸੇ ਤਰ੍ਹਾਂ ਦਾ ਹੀ ਕਰ ਦਿੱਤਾ ਹੈਗਾ ਜੀ। ਅਤੇ ਮਤਲਬ ਤੁਸੀਂ ਇੱਕ ਤਾਂ ਸ਼ੌਂਕ ਦੇ ਨਾਲ ਕੰਮ ਕਰਦੇ ਹੋ, ਸ਼ੌਂਕ ਨਾਲ ਇਹ ਕੰਮ ਸਾਰਾ ਸ਼ੌਂਕ ਦਾ। ਸਾਡੇ ਹੋਰ ਬਹੁਤ ਸਾਰੇ ਕਿਸਾਨ ਵੀਰ ਹੈਗੇ ਜਿਹੜੇ ਮਤਲਬ ਕਹਿੰਦੇ ਜੀ ਘਾਟਾ ਪੈ ਗਿਆ ਜੀ, ਖੇਤੀ ਦੇ ਵਿੱਚ ਘਾਟਾ ਪੈ ਜਾਂਦਾ ਹੈਗਾ, ਪੰਜਾਬ 'ਚ ਖੇਤੀ ਨਹੀਂ ਹੈਗੀ, ਲੇਕਿਨ ਤੁਸੀਂ ਬਹੁਤ ਵਧੀਆ ਖੇਤੀ ਕਰ ਰਹੇ ਹੋ, ਇਹਦਾ ਫਰਕ ਕੀ ਹੈਗਾ ਇਹਦਾ? ਸਰ ਇਹਦਾ ਸ਼ੌਂਕ ਨਾਲ ਕਰਨੀ ਪੈਣੀ ਹੈ, ਅਤੇ ਖੁਸ਼ੀ ਖੁਸ਼ੀ ਕੰਮ ਕਰੋ, ਅਤੇ ਆਪਣੀ ਫਸਲ ਨੂੰ ਵੇਚ ਕੇ ਆਓ, ਸੁੱਟ ਕੇ ਨਾ ਆਓ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰਾਂ ਨੂੰ ਇਹੀ ਕਹੂੰਗਾ, ਜਿਹਨੂੰ ਵੀ ਤੁਸੀਂ ਮਤਲਬ ਕਹਿੰਦੇ ਆ ਵੀ ਹਾਂ ਯਾਰ ਮੈਂ ਫਸਲ ਸੁੱਟ ਕੇ ਆਇਆ, ਸੁੱਟਣ ਚੱਲਿਆ, ਵੀ ਸੁੱਟਣ ਨਾ ਜਾਓ, ਵੇਚਣ ਜਾਓ, ਸਭ ਤੋਂ ਪਹਿਲਾਂ ਤਾਂ ਆਪਣੀ ਬਾਡੀ ਇਹ ਸੁਧਾਰੋ। ਠੀਕ ਹੈ ਜੀ। ਹਾਂਜੀ, ਸਾਡਾ ਜ ਕਿਸਾਨ ਜਿਹੜਾ ਮਤਲਬ ਬਹੁਤ ਜ਼ਿਆਦਾ ਮਤਲਬ ਕੀ ਕਹਿੰਦੇ ਆ ਵੀ ਆਪਣਾ ਅਣਗੌਲਿਆ ਹੈ ਜੀ, ਉਹ ਗੌਰ ਨਹੀਂ ਕਰਦਾ ਸਾਡਾ ਜ਼ਿਮੀਂਦਾਰ ਇਹਨਾਂ ਗੱਲਾਂ ਤੇ। ਹਾਂਜੀ, ਹੁਣ ਮਤਲਬ ਮੈਂ 4.5 ਕਿੱਲੇ ਦਾ ਅੱਜ ਤੋਂ ਮਤਲਬ ਮੇਰੀ ਕਣਕ ਜੰਮੀ ਵੀ ਖੜੀ ਹੈ ਜੀ, 25 ਦਿਨ ਪਹਿਲਾਂ ਪੱਟ ਕੇ ਵੇਚ ਲਿਆ ਜੀ, ਉਹ ਮੈਂ ਮਤਲਬ 1400-1500-1600 ਦਾ ਰੇਟ ਲਿਆ ਜੀ ਆਲੂਆਂ ਦਾ, 1600 ਰੁਪਏ ਕੁਇੰਟਲ ਦਾ। ਠੀਕ ਹੈ ਜੀ। ਹਾਂਜੀ, ਤੇ ਉਹਨਾਂ 'ਚ ਮੇਰੀ ਕਣਕ ਖੜੀ ਹੈ ਜੀ, ਪਾਣੀ ਲਾਉਣ ਵਾਲੀ ਹੈ, ਹੁਣ ਕੱਲ੍ਹ ਨੂੰ ਮੈਂ ਪਾਣੀ ਚਾਲੂ ਕਰਨਾ ਉਹਦੇ 'ਚ। ਤੁਸੀਂ ਹੁਣੀ ਜ਼ਿਕਰ ਕਰ ਰਹੇ ਸੀਗੇ ਕਿ ਕਣਕ ਨੂੰ ਤੁਸੀਂ ਮਤਲਬ ਜਿਹੜਾ ਬੀਜਣ ਦਾ ਤਰੀਕਾ ਉਹ ਵੀ ਤੁਹਾਡਾ ਅਲੱਗ ਹੈਗਾ ਜੀ। ਹਾਂਜੀ, ਹੈ ਨਾ, ਬੀਜ ਨੂੰ ਤੁਸੀਂ ਜਿੱਦਾਂ ਖੇਤਾਂ ਦੇ ਵਿੱਚ ਲਿਆ ਕੇ ਵੇਚਦਾ ਜੀ ਮੈਂ। ਠੀਕ ਹੈ ਜੀ। ਹਾਂਜੀ, ਉਹਦਾ ਕੀ ਪ੍ਰੋਸੈਸ ਕੀ ਹੈਗਾ ਜੀ, ਕਿਸ ਤਰ੍ਹਾਂ ਕਰਦੇ ਤੁਸੀਂ ਇਹਦੇ? ਸਰ, ਫੰਗਸ ਖਤਮ ਹੋ ਜਾਂਦੀ ਹੈ ਇਹਦੀ। ਅੱਛਾ ਜੀ। ਤੇ ਇੱਕ ਜਿਵੇਂ ਕੋਈ ਜਾਨਵਰ ਚੱਕਣ ਆਏਗਾ, ਉਹਨੂੰ ਚੂਹਾ ਸਰ ਬਹੁਤ ਹੈ ਇੱਥੇ, ਘੱਗਰ ਕਰਕੇ ਨਾ ਸਰ, ਚੂਹਾ ਬਹੁਤ ਹੈ ਸਾਡੇ ਕੋਲੇ, ਮੈਂ ਇਹਨੂੰ ਚੂਹਾ ਵੀ ਨਹੀਂ ਚੁੱਕਦਾ ਫਿਰ ਬੀਜ ਨੂੰ। ਅੱਛਾ ਜੀ। ਹਾਂਜੀ, ਠੀਕ ਹੈ ਜੀ। ਇਹਦੇ ਮੈਨੂੰ 2 ਫਾਇਦੇ ਹੋ ਗਏ, ਇੱਕ ਤਾਂ ਮਤਲਬ ਬੀਜ ਸੁੱਧ ਗਿਆ ਮੇਰਾ, ਤੇ ਦੂਜਾ ਜਾਨਵਰ ਨਹੀਂ ਚੱਕਦਾ ਜੀ ਇਹਨੂੰ, ਕੋਈ ਕਾਂ ਨਹੀਂ ਪੱਟਦੇ ਜੀ ਇਹਨੂੰ, ਇਹਦੇ ਨਾਲ ਬਹੁਤ ਮਤਲਬ ਫਰਕ ਹੈ। ਤੁਸੀਂ ਸਿੱਖਦੇ ਵੀ ਰਹਿੰਦੇ ਹੋ ਜੀ? ਹਾਂਜੀ। ਅਲੱਗ ਅਲੱਗ ਜਿਹੜੇ ਸੈਮੀਨਾਰ ਹੁੰਦੇ ਤੁਸੀਂ ਉਹਦੇ ਵੀ ਤੁਸੀਂ ਅਟੈਂਡ ਕਰਦੇ ਹੋ ਜੀ? ਹਾਂਜੀ ਹਾਂਜੀ। ਤੇ ਆਪਾਂ ਇਹ ਵੀ ਸਮਝੀਏ ਕਿ ਜਿਹੜਾ ਤੁਸੀਂ ਸਿੱਖਦੇ ਹੋ ਉਹਦਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਹੈਗਾ। ਮਿਲਦਾ ਸਰ। ਤੇ ਤੁਸੀਂ ਕੀ ਆਪਣੇ ਕਿਸਾਨ ਵੀਰਾਂ ਨੂੰ ਕੀ ਸਲਾਹ ਦਿੰਦੇ ਹੋ, ਮਤਲਬ ਜਾਣਾ ਚਾਹੀਦਾ ਹੈਗਾ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ? ਮੇਲਾ ਕੋਈ ਨਾ ਛੱਡੋ ਜੀ, ਮੈਂ ਤਾਂ ਇਹ ਗੱਲ ਕਹੂੰਗਾ। ਤੇ ਇੱਕ ਆਪਣੇ ਜਿਹੜੇ ਖੇਤੀਬਾੜੀ ਵਾਲੇ ਸਾਡੇ ਮਹਿਕਮੇ ਵਾਲੇ ਆ, ਇਹਨਾਂ ਨਾਲ ਜ਼ਰੂਰ ਸੰਪਰਕ ਰੱਖਣ ਮੇਰੇ ਵੀਰ, ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਸਰ। ਠੀਕ ਹੈ ਜੀ। ਹਾਂਜੀ, ਸਮੇਂ ਸਮੇਂ ਤੇ ਇਹਨਾਂ ਦੀ ਮਤਲਬ ਸਲਾਹ ਲੈ ਲੈਣੀ ਚਾਹੀਦੀ ਆ ਆਪਾਂ ਨੂੰ, ਮੈਂ ਇਹ ਗੱਲ ਕਹੂੰਗਾ ਜੀ। ਕਿਉਂਕਿ ਸਾਡੇ ਸਾਡੇ ਕਿਸਾਨ ਕਹਿੰਦੇ ਆ ਵੀ ਮੈਨੂੰ ਸਾਰਾ ਕੁਝ ਪਤਾ, ਪਰ ਨਹੀਂ, ਮੈਂ ਵੀ ਇਹੀ ਗੱਲ ਕਹਿੰਦਾ ਸੀਗਾ ਜਿਸ ਦਿਨ ਮੈਂ ਕੋਰਸ ਨਹੀਂ ਕਰਿਆ ਤਾ, ਉਸ ਦਿਨ ਵੀ ਮੈਂ ਮੇਰੇ ਮਨ 'ਚ ਵੀ ਇਹੀ ਤਾ ਯਾਰ ਸਾਨੂੰ ਇਹ ਕੀ ਕਰੇਗੇ, ਕੀ ਸਿਖਾਏਗੇ, ਅਸੀਂ ਤਾਂ ਸਿੱਖੇ ਵੀ ਹਾਂ, ਪਰ ਨਹੀਂ ਸਰ, ਬਹੁਤ ਕੁਛ ਨਵਾਂ ਸਿੱਖਣ ਨੂੰ ਮਿਲਦਾ ਜਦੋਂ ਅਸੀਂ ਇਸ ਕਲਾਸ 'ਚ ਬਹਿੰਦੇ ਹਾਂ ਜਾ ਕੇ ਔਰ ਉਹਨਾਂ ਦੇ ਲੈਕਚਰ ਸੁਣਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਕਿੱਥੇ ਕੁ ਅਸੀਂ ਖੜੇ ਹਾਂ। ਠੀਕ ਹੈ ਜੀ। ਉੱਥੇ ਫਿਰ ਪਤਾ ਲੱਗਦਾ ਸਰ। ਬਹੁਤ ਘੱਟ ਹੈਗੇ ਕਿਸਾਨ ਵੀਰ ਜਿਹੜੇ ਇਸ ਤਰ੍ਹਾਂ ਸੈਮੀਨਾਰ ਜਾਂ ਪ੍ਰੋਗਰਾਮ ਅਟੈਂਡ ਕਰਦੇ ਹੈਗੇ। ਹਾਂਜੀ, ਹੈ ਨਾ। ਤੇ ਹੋਰ ਤੁਸੀਂ ਦੱਸੋ ਟਰੈਕਟਰਾਂ ਬਾਰੇ ਅਸੀਂ ਕਹਿੰਦੇ ਹਾਂ ਵੀ ਮਤਲਬ ਸਾਨੂੰ ਸਾਰਾ ਕੁਛ ਪਤਾ, ਲੇਕਿਨ ਨਹੀਂ ਸਰ, ਇਹਦੇ 'ਚ ਵੀ ਉੱਥੇ ਜਾ ਕੇ ਬਹੁਤ ਕੁਛ ਸਿੱਖਣ ਨੂੰ ਮਿਲਿਆ ਸਰ। ਹਾਂਜੀ। ਤੇ ਇੱਥੇ ਤੁਸੀਂ ਹੋਰ ਵੀ ਕਈ ਚੀਜ਼ਾਂ ਇੱਥੇ ਅਲੱਗ ਬੀਜੀਆਂ ਹੋਈਆਂ ਹੈਗੀਆਂ, ਜਿੱਦਾਂ ਦਾਲ ਵੀ ਬੀਜੀ ਹੋਈ ਹੈਗੀ ਹੈ ਨਾ? ਸਰੋਂ ਬੀਜਦੇ ਹਾਂ ਜੀ। ਸਰੋਂ ਤੁਸੀਂ ਇੱਥੇ ਬੀਜ ਰਹੇ ਹੋ? ਸਰੋਂ ਆਪਣੇ ਘਰ ਦਾ ਤੇਲ ਖਾਂਦੇ ਹਾਂ ਜੀ ਅਸੀਂ। ਅੱਛਾ ਜੀ। ਹਾਂਜੀ, ਇਹ ਤਾਂ ਬਿਲਕੁਲ ਅਲੱਗ ਚੀਜ਼ ਹੋ ਗਈ ਜੀ, ਬਿਲਕੁਲ, ਹੈ ਨਾ? ਹਾਂਜੀ। ਤੇ ਹੋਰ ਤੁਸੀਂ ਕਿੰਨੇ ਕੁ ਤੁਹਾਡੇ ਇੱਥੇ ਆਪਾਂ ਕਿੰਨੇ ਕਿੱਲੇ ਹੈਗੇ ਜੀ ਜ਼ਮੀਨ ਦੇ ਇੱਥੇ, ਹੈ ਨਾ? ਸਾਡਾ ਇਹ ਸਰ 50 ਕਿੱਲਿਆਂ ਦਾ ਟੱਕ ਹੈ। 50 ਕਿੱਲਿਆਂ ਦਾ। ਹਾਂਜੀ, ਉਹਦੇ 'ਚੋਂ ਮਤਲਬ 15-18 ਕਿੱਲੇ ਸਾਡੇ ਘੱਗਰ 'ਚ ਪਏ ਆ ਇਸ ਟਾਈਮ, ਨਦੀ ਦਾ ਪਾਣੀ ਚੱਲਦਾ ਜੀ ਉੱਥੇ ਘੱਗਰ ਦਾ। ਠੀਕ ਹੈ ਜੀ। ਹਾਂਜੀ, ਚਲੋ ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਪ੍ਰੋਗਰੈਸਿਵ ਫਾਰਮਰ ਸਰਦਾਰ ਦੀਦਾਰ ਸਿੰਘ ਜੋ ਕਿ ਸ਼ਤਾਬਗੜ੍ਹ ਦੇ ਵਿੱਚ ਰਹਿਣ ਵਾਲੇ ਹੈਗੇ, ਉਹਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਵਾਈ ਹੈਗੀ ਆ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਕੰਟੈਕਟ ਨੰਬਰ, ਫੋਨ ਨੰਬਰ ਵੀ ਮੈਂ ਤੁਹਾਨੂੰ ਦੇ ਦਾਂਗਾ, ਅਤੇ ਤੁਸੀਂ ਕਿਸੇ ਟਾਈਮ ਵੀ ਇਹਨਾਂ ਨਾਲ ਕੋਈ ਸਲਾਹ ਮਸ਼ਵਰਾ ਲੈਣਾ ਹੈਗਾ, ਸਲਾਹ ਤੁਸੀਂ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ ਜੀ, ਔਰ ਆਪਣੀ ਖੇਤੀ ਨੂੰ ਤੁਸੀਂ ਹੋਰ ਅੱਗੇ ਪ੍ਰਫੁੱਲਤ ਕਰ ਸਕਦੇ ਹੋ ਜੀ। ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਬਹੁਤ ਬਹੁਤ ਥੈਂਕ ਯੂ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।